ਜੀ ਅਸਲਾਮੁਆਲੇਕਮ ਦੋਸਤੋ ਮੈਂ ਅਲੀ ਜੋਸ਼ਾ ਪ੍ਰੋਗਰਾਮ ਕਲਾਮੇ ਸ਼ਾਇਰ ਬਾ ਜ਼ਬਾਨੇ ਸ਼ਾਇਰ ਵਾਸਤੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋਇਆ ਹਾਂ ਔਰ ਮੈਂ ਸਾਰੇ ਦੋਸਤਾਂ ਲਈ ਸਭ ਤੋਂ ਪਹਿਲੇ ਮੈਂ ਇੱਕ ਆਪਣੀ ਪੰਜਾਬੀ ਨਜ਼ਮ ਪੇਸ਼ ਕਰਨਾ ਚਾਹਾਂਗਾ ਜਿਹੜੀ ਹੈ ਕਿ ਸਾਡੀ ਰਹਿਤਲ ਤੇ ਬਾਰੇ ਆ ਜਿਹੜੀ ਸਾਡੀ ਕਲਚਰ ਔਰ ਸਾਡੀ ਆਪਣੀ ਹੋਣ ਨੂੰ ਉਜਾਗਰ ਕਰਦੀ ਏ ਔਰ ਮੈਨੂੰ ਉਮੀਦ ਏ ਕਿ ਤੁਹਾਨੂੰ ਜ਼ਰੂਰ ਦੋਸਤਾਂ ਨੂੰ ਪਸੰਦ ਆਏਗੀ ਮਿੱਠੇ ਖੂ ਤੇ ਠੰਡੀ ਛਾਹ ਚੱਲੋ ਚੱਲੀਏ ਉਸ ਗਰਾਹ ਮਿੱਠੇ ਖੂਹ ਤੇ ਠੰਡੀ ਛਾਂ ਚੱਲੋ ਚੱਲੀਏ ਉਸ ਗਰਾਹ ਹਰ ਪਾਸੇ ਹਰੀਆਲੀ ਹੋਵੇ ਧਰਤੀ ਫੁੱਲਾਂ ਵਾਲੀ ਹੋਵੇ ਕੁੱਗੂ ਤਿੱਤਰ ਲਾਲੀ ਹੋਵੇ 베ਰੀ ਕਿੱਕਰ ਟਾਲੀ ਹੋਵੇ ਤੇ ਹੋਵੇ ਟੱਗਿਆਂ ਦੀ ੜਾੜਾ ਚੱਲੋ ਚੱਲੀਏ ਉਸ ਗਰਾਹ ਤਾਰਿਆਂ ਨਾਲ ਨਾਲ ਖੇਡਦੇ ਰਹੀਏ ਜਿੱਥੇ ਚਾਨ ਨੂੰ ਮਾਮਾ ਕਹੀਏ ਤਾਰਿਆਂ ਦੇ ਨਾਲ ਖੇਡਦੇ ਰਹੀਏ ਜਿੱਥੇ ਚਾਨ ਨੂੰ ਮਾਮਾ ਕਹੀਏ ਦੁੱਖਾਂ ਨੂੰ ਵੰਡ ਹਾਸੇ ਦਈਏ ਇੱਕ ਦੂਜੇ ਦੇ ਲਾਗੇ ਬਈਏ ਜਿੱਥੇ ਦਿਲ ਵਿੱਚ ਹੋਵੇ ਥਾਂ ਚੱਲ ਚੱਲੀਏ ਉਸ ਘਰਾ ਔਰ ਜਿੱਥੇ ਲੈਨ ਨਾ ਠੱਗ ਵੰਜਾਰੇ ਝੂਠੇ ਲਾਏ ਨਾ ਕੋਈ ਲਾਰੇ ਜਿੱਥੇ ਲੈਨ ਨਾ ਠੱਗ ਵੰਜਾਰੇ ਝੂਠੇ ਲਾਏ ਨਾ ਕੋਈ ਲਾਰੇ ਨਾ ਕੋਈ ਤਗੜੇ ਨਾ ਕੋਈ ਮਾੜੇ ਇੱਕ ਦੂਜੇ ਤੋਂ ਜਾਈਏ ਵਾਰੇ ਹੋਵੇ ਸਭ ਤੇ ਸੁੱਖ ਦੀ ਛਾਂ ਚੱਲ ਚੱਲੀਏ ਉਸ ਗਰਾں ਔਰ ਹਾਰ ਸਿਆਲੀ ਇਕੱਠਿਆਂ ਗਾਣੀ ਜਿੱਥੇ ਵੱਸਦੇ ਹਾਨ ਦੇਹਾਣੀ ਹਾਰ ਸਿਆਲੀ ਇਕੱਠਿਆਂ ਗਾਣੀ ਜਿੱਥੇ ਵੱਸਦੇ ਹਾਨ ਦੇਹਾਣੀ ਵੰਡ ਕੋਈ ਨਾ ਪਾਵੇ ਕਾਨੀ ਫਜਰੇ ਗੂੰਜੇ ਦੁੱਧ ਮਧਾਨੀ ਬਿਨ ਪਾੜੇ ਦੁੱਧ ਦੇਵੇ ਗਾਂ ਚੱਲ ਚੱਲੀਏ ਉਸ ਘਰਾ ਜਿੱਥੇ ਹੋਵੇ ਜੀ ਨੂੰ ਜੀ ਫਰਕ ਹੋਵੇ ਨਾ ਉੰਨੀ ਵੀ ਜਿੱਥੇ ਹੋਵੇ ਜੀ ਨੂੰ ਜੀ ਫਰਕ ਹੋਵੇ ਨਾ ਉੰਨੀ ਵੀ ਸੀ ਹੋਵੇ ਤੇ ਸਭ ਨੂੰ ਸੀ ਧੀ ਹੋਵੇ ਤੇ ਸਭ ਦੀ ਧੀ ਮਾਂ ਹੋਵੇ ਤੇ ਸਭ ਦੀ ਮਾਂ ਚੱਲ ਚੱਲੀਏ ਉਸ ਘਰਾ ਖੁੱਲੇ ਵੇੜੇ ਮੰਝੀਆਂ ਡਾਈਏ ਵੱਖੋ ਵੱਖ ਨਾ ਕੰਧਾਂ ਪਾਈਏ ਖੁੱਲੇ ਵੇੜੇ ਮੰਝੀਆਂ ਡਾਈਏ ਵੱਖੋ ਵੱਖ ਨਾ ਕੰਧਾਂ ਪਾਈਏ ਇਕੋ 판ਡੇ ਦੇ ਵਿੱਚ ਖਾਈਏ ਹੱਸੀਏ ਖੇਡੀਏ ਨਚੀਏ ਗਾਏ ਪਾ ਕੇ ਬਾਵਾ ਦੇ ਵਿੱਚ ਬਾਹ ਚੱਲੋ ਚੱਲੀਏ ਉਸ ਗਰਾਹ ਔਰ ਆਖਰੀ ਬੰਦੇ ਕੇ ਗੌਸ ਕਤਬ ਅਬਦਾਲ ਕਲੰਦਰ ਹੌਨ ਸਬੇ ਇੱਕ ਧਾਰੇ ਅੰਦਰ ਗੌਸ ਕਤਬ ਅਬਦਾਲ ਕਲੰਦਰ ਹੋਂ ਸਭੇ ਇੱਕ ਧਾਰੇ ਅੰਦਰ ਇੱਕੋ ਮਸਜਿਦ ਇੱਕੋ ਮੰਦਰ ਇੱਕੋ ਨਬੀ ਉਤਾਰ پیغمبر ਜਾਂ ਫਿਰ ਹੋਵੇ ਰੱਬ ਦਾ ਨਾਮ ਚੱਲ ਚੱਲੀਏ ਉਸ ਗਰਾਹ ਮਿੱਠੇ ਖੂ ਤੇ ਠੰਡੀ ਛਾਂ ਚੱਲ ਚੱਲੀਏ ਉਸ ਗਰਾਹ ਆਓ ਤੁਹਾਨੂੰ ਆਪਣਾ ਅਗਲਾ ਕਲਾਮ ਸੁਣਾਣਾ ਕਿ ਤਕਨਾਏ ਬੜਿਆਂ ਚਾਵਾਂ ਨਾਲ ਤਕਨਾਏ ਬੜਿਆਂ ਚਾਵਾਂ ਨਾਲ ਜੇ ਅੱਖਾਂ ਤੇ ਆਵਾਂ ਨਾਲ ਤੱਕ ਨਾ ਬੜਿਆਂ ਚਾਵਾਂ ਨਾਲ ਜੇ ਅੱਖਾਂ ਤੇ ਆਵਾਂ ਨਾਲ ਜਦ ਤੱਕ ਹੈ ਨੇ ਬਾਹਾਂ ਨਾਲ ਲੜਦਾ ਰਾਂਗਾ ਸਾਵਾਂ ਨਾਲ ਜਦ ਤੱਕ ਹੈ ਨੇ ਬਾਹਾਂ ਨਾਲ ਲੜਦਾ ਰਾਂਗਾ ਸਾਵਾਂ ਨਾਲ ਇਹ ਮੰਜ਼ਲ ਕੋਈ ਸੋਖੀ ਨਹੀਂ ਇਹ ਮੰਜ਼ਲ ਕੋਈ ਸੋਖੀ ਨਹੀਂ ਮਿੱਟੀ ਹੋ ਗਿਆ ਰਾਵਾਂ ਨਾਲ ਇਹ ਮੰਜ਼ਲ ਕੋਈ ਸੋਖੀ ਨਹੀਂ ਮਿੱਟੀ ਹੋ ਗਿਆ ਰਾਵਾਂ ਨਾਲ ਪੁੱਛਣਾ ਹੈ ਇਸ਼ਕ ਫਕੀਰੀ ਕੀ ਏ ਪੁੱਛਣਾ ਹੈ ਇਸ਼ਕ ਫਕੀਰੀ ਕੀ ਏ ਡੁੱਬਦੀ ਬੇੜੀ ਲਾਵਾਂ ਨਾਲ ਪੁੱਛਣਾ ਹੈ ਇਸ਼ਕ ਫਕੀਰੀ ਕੀ ਏ ਡੁੱਬਦੀ ਬੇੜੀ ਲਾਵਾਂ ਨਾਲ ਸੂਰਜ ਸਿਰ ਤੇ ਜਰਿਆ ਏ ਮੈਂ ਸੂਰਜ ਸਿਰ ਤੇ ਜਰਿਆ ਏ ਮੈਂ ਤਾਂ ਟੁਰੀਆਂ ਨੇ ਛਾਵਾਂ ਨਾਲ ਸੂਰਜ ਸਿਰ ਤੇ ਜਰਿਆ ਏ ਮੈਂ ਤਾਂ ਟੁਰੀਆਂ ਨੇ ਛਾਵਾਂ ਨਾਲ ਸੁਖ ਸੁਨੇਹੜਾ ਉਸ ਨਹੀਂ ਕੱਲਿਆ ਸੁਖ ਸੁਨੇਹੜਾ ਉਸ ਨਹੀਂ ਕੱਲਿਆ ਜੋਸ਼ਾ ਲਾੜਨਾ ਕਾਵਾਂ ਨਾਲ ਤੱਕ ਨਾਏ ਬੜਿਆਂ ਚਾਵਾਂ ਨਾਲ ਜੇ ਆੱਖਾਂ ਤੇ ਆਵਾਂ ਨਾਲ ਜੀ ਅਸੀਂ ਜੁੜੇ ਹੋਏ ਹਾਂ ਪ੍ਰੋਗਰਾਮ ਕਲਾਮੇ ਸ਼ਾਇਰ ਬਾਜ਼ਬਾਨੇ ਸ਼ਾਇਰ ਵਿੱਚ ਤੇ ਤੁਸੀਂ ਗੀਤ ਸੁਣ ਰਹੇ ਸੋ ਮੈਨੂੰ ਉਮੀਦ ਹੈ ਤੁਹਾਨੂੰ ਬੜਾ ਪਸੰਦ ਆਇਆ ਹੋਗਾ ਆਓ ਦੁਬਾਰਾ ਅਸੀਂ ਸ਼ਾਇਰੀਆਂ ਲਾਣੇ ਆ ਤਾਂ ਮੈਂ ਤੁਹਾਨੂੰ ਆਪਣਾ ਨਵਾਂ ਕਲਾਮ ਸੁਨਾਣਾ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਉਹਦੇ ਤੋਂ ਵੀ ਮਹਿਸੂਸ ਹੋਵੋਗੇ हिम्मत ਆਪੇ ਵਿਸ ਪੈਂਦੀ ਏ ਜਿੱਤਿਆਂ ਹੋਇਆਂ ਉੱਤੇ ਹਿੰਮਤ ਆਪੇ ਵਿਸ ਪੈਂਦੀ ਏ ਜਿੱਤਿਆਂ ਹੋਇਆਂ ਉੱਤੇ ਇੱਕੋ 나ਗ ਹੀ ਭਾਰਾ ਹੁੰਦਾ ਲੱਖ ਗਡੋਆਂ ਉੱਤੇ ਹਿੰਮਤ ਆਪੇ ਵਿਸ ਪੈਂਦੀ ਏ ਜਿੱਤਿਆਂ ਹੋਇਆਂ ਉੱਤੇ ਇੱਕੋ 나ਗ ਹੀ ਭਾਰਾ ਹੁੰਦਾ ਲੱਖ ਗਡੋਆਂ ਉੱਤੇ ਤੇ ਮੰਜ਼ਲ ਨੂੰ ਬੱਦਲ ਨੂੰ ਲਲਕਾਰ ਤੋਂ ਪਹਿਲਾਂ ਛੱਲਿਓਏ ਤੇ ਵੇਖੋ ਬੱਦਲ ਨੂੰ ਲਲਕਾਰ ਤੋਂ ਪਹਿਲਾਂ ਛੱਲਿਓਏ ਤੇ ਵੇਖੋ ਕਾਗਜ਼ ਦੇ ਘਰ ਪਾ ਬੈਠੇ ਆ ਡੁੰਗਿਆਂ ਟੋਆਂ ਉੱਤੇ ਬੱਦਲ ਨੂੰ ਲਲਕਾਰ ਤੋਂ ਪਹਿਲਾਂ ਛੱਲਿਓਏ ਤੇ ਵੇਖੋ ਕਾਗਜ਼ ਦੇ ਘਰ ਪਾ ਬੈਠੇ ਆ ਡੁੰਗਿਆਂ ਟੋਆਂ ਉੱਤੇ ਤੇ ਅਸਲੀਅਤ ਦੇ ਪਾਣੀ ਅੰਦਰ ਹਰ ਸ਼ੈ ਡੁੱਬਣਾ ਤਰਨਾ ਅਸਲੀਅਤ ਦੇ ਪਾਣੀ ਅੰਦਰ ਹਰ ਸ਼ੈ ਡੁੱਬਣਾ ਤਰਨਾ ਭਾਵੇਂ ਸੰਗੇ ਮਰਮਰ ਲਿਖ ਦੋ ਸੁੱਕਿਆਂ ਗੋਇਆਂ ਉੱਤੇ ਅਸਲੀਅਤ ਦੇ ਪਾਣੀ ਅੰਦਰ ਹਰ ਸ਼ੈ ਡੁੱਬਣਾ ਤਰਨਾ ਭਾਵੇਂ ਸੰਗੇ ਮਰਮਰ ਲਿਖ ਦੋ ਸੁੱਕਿਆਂ ਗੋਇਆਂ ਉੱਤੇ ਤੇ ਪਰਵਾਸੇ ਦੀ ਬੁੱਕਲੰਦਰ ਵੰਸ ਵੰਨੇ ਤੋਖੇ ਪਰਵਾਸੇ ਦੀ ਬੁੱਕਲੰਦਰ ਵਨ ਸਵਨੇ ਤੋਖੇ ਲੋਕੀ ਝੂਠਾ ਰੋਣਾ ਰੋਂਦੇ ਸੱਚਿਆਂ ਮੋਹਾਂ ਉੱਤੇ ਪਰਵਾਸੀ ਦੀ ਬੁਲੰਦਰ ਵਨ ਸਵਨੇ ਤੋਖੇ ਲੋਕੀ ਝੂਠਾ ਰੋਣਾ ਰੋਂਦੇ ਸੱਚਿਆਂ ਮੋਹਾਂ ਉੱਤੇ ਤੇ ਬੰਦਾ ਮਰ ਕੇ ਵੀ ਨਹੀਂ ਮਰਦਾ ਜਦ ਦੇ ਰمز ਸਿਆਤੀ ਬੰਦਾ ਮਰ ਕੇ ਵੀ ਨਹੀਂ ਮਰਦਾ ਜਦ ਇਹ ਰمز ਸਿਆਤੀ ਫੇਰ ਮੈਂ ਖੁੱਲ ਕੇ ਹੱਸਿਆ ਜੋਸ਼ਾ ਕਲ ਦੇ ਰੋਇਆਂ ਉੱਤੇ ਬੰਦਾ ਮਰ ਕੇ ਵੀ ਨਹੀਂ ਮਰਦਾ ਜਦ ਦੇ ਰمز ਸਿਆਤੀ ਫੇਰ ਮੈਂ ਖੁੱਲ ਕੇ ਹੱਸਿਆ ਜੋਸ਼ਾ ਕਲ ਦੇ ਰੋਇਆਂ ਉੱਤੇ ਹਿੰਮਤ ਆਪੇ ਵਿਸ ਪੈਂਦੀ ਏ ਜਿੱਤਿਆਂ ਹੋਇਆਂ ਉੱਤੇ ਇੱਕੋ ਨਾਗ ਹੀ ਪਾਰਾ ਹੁੰਦਾ ਲੱਖ ਗਡੋਆਂ ਉੱਤੇ ਮੈਂ ਅਲੀ ਜੋਸ਼ਾ ਤੁਹਾਡੇ ਨਾਲ ਜੁੜਿਆ ਹੋਇਆ ਹੈ ਪ੍ਰੋਗਰਾਮ ਕਲਾਮੇ ਸ਼ਾਇਰ ਬਾਜ਼ਬਾਨੇ ਸ਼ਾਇਰ ਵਿੱਚ ਤੇ ਹੁਣ ਮੈਂ ਤੁਹਾਨੂੰ ਆਪਣਾ ਹੋਰ ਕਲਾਮ ਨਵਾਂ ਕਲਾਮ ਸੁਣਾਵਾਂਗਾ ਮੈਨੂੰ ਉਮੀਦ ਹੈ ਕਿ ਤੁਸਾਂ ਤੁਹਾਨੂੰ ਉਹ ਵੀ ਪਸੰਦ ਆਏਗਾ ਮੈਂ ਇਨ੍ਹਾਂ ਬੁੱਲਾਂ ਤੇ ਹਾਸੇ ਹੀ ਸਜਾਉਂਦਾ ਰਹਿ ਗਿਆ ਮੈਂ ਇਨ੍ਹਾਂ ਬੁੱਲਾਂ ਤੇ ਹਾਸੇ ਹੀ ਸਜਾਉਂਦਾ ਰਹਿ ਗਿਆ ਦਰਦ ਅੰਦਰ ਦਾ ਮੇਰੇ ਹੱਡਾਂ ਨੂੰ ਖਾਂਦਾ ਰਹਿ ਗਿਆ ਮੈਂ ਇੰਨਾ ਬੁੱਲਾਂ ਤੇ ਹਾਸੇ ਹੀ ਸਜਾਂਦਾ ਰਹਿ ਗਿਆ ਦਰਦ ਅੰਦਰ ਦਾ ਮੇਰੇ ਹੱਡਾਂ ਨੂੰ ਖਾਂਦਾ ਰਹਿ ਗਿਆ ਤੇ ਲੋਕ ਹੱਥਾਂ 'ਚੋਂ ਮੇਰਾ ਹਿੱਸਾ ਵੀ ਖੋ ਕੇ ਲੈ ਗਏ ਲੋਕ ਹੱਥਾਂ 'ਚੋਂ ਮੇਰਾ ਹਿੱਸਾ ਵੀ ਖੋ ਕੇ ਲੈ ਗਏ ਮੈਂ ਥਲਾਂ ਦੀ ਰੇਤ ਨੂੰ ਸੋਨਾ ਬਣਾਉਂਦਾ ਰਹਿ ਗਿਆ ਲੋਕ ਹੱਥਾਂ 'ਚੋਂ ਮੇਰਾ ਹਿੱਸਾ ਵੀ ਖੋ ਕੇ ਲੈ ਗਏ ਮੈਂ ਥਲਾਂ ਦੀ ਰੇਤ ਨੂੰ ਸੋਨਾ ਬਣਾਉਂਦਾ ਰਹਿ ਗਿਆ ਤੇ ਫੁੱਟਪਾਥਾਂ ਤੇ ਦਿਨਾਈ ਭੁੱਖ ਦੇ ਨਾਲ ਮਰ ਗਈ ਫੁੱਟਪਾਥਾਂ ਤੇ ਦਿਨਾਈ ਭੁੱਖ ਦੇ ਨਾਲ ਮਰ ਗਈ ਪਰ ਜ਼ਮਾਨਾ ਸ਼ਿਮਲਿਆਂ ਦੇ ਗੀਤ ਗਾਉਂਦਾ ਰਹਿ ਗਿਆ ਫੁੱਟਪਾਥਾਂ ਤੇ ਦਿਨਾਈ ਭੁੱਖ ਦੇ ਨਾਲ ਮਰ ਗਈ ਪਰ ਜ਼ਮਾਨਾ ਸ਼ਿਮਲਿਆਂ ਦੇ ਗੀਤ ਗਾਉਂਦਾ ਰਹਿ ਗਿਆ ਤੇ ਰੁੱਤ ਬਦਲੀ ਤੇ ਉਹ ਲੈ ਗਏ ਫੁੱਲ ਹੋਰਾਂ ਵਾਸਤੇ ਰੁੱਤ ਬਦਲੀ ਤੇ ਉਹ ਲੈ ਗਏ ਫੁੱਲ ਹੋਰਾਂ ਵਾਸਤੇ ਮੈਂ ਜਿਨ੍ਹਾਂ ਦੇ ਗਮ ਚ ਬੈਠਾ ਵੈਨ ਪਾੰਦਾ ਰਹਿ ਗਿਆ ਰੁੱਤ ਬਦਲੀ ਤੇ ਉਹ ਲੈ ਗਏ ਫੁੱਲ ਹੋਰਾਂ ਵਾਸਤੇ ਮੈਂ ਜਿਨ੍ਹਾਂ ਦੇ ਗਮ ਚ ਬੈਠਾ ਵੈਨ ਪਾੰਦਾ ਰਹਿ ਗਿਆ ਤੇ ਛੱਡ ਦੇ ਉਡੀਕ ਜੋਸ਼ਾ ਹੋਣ ਕਿਸੇ ਪਰਤਨਾ ਛੱਡ ਦੇ ਉਡੀਕ ਜੋਸ਼ਾ ਹੁਣ ਕੈਸੇ ਪਰਤਨਾ ਉਹ ਵੀ ਜੇਕਰ ਟੁਰ ਗਿਆ ਤੇ ਮਾਨ ਕਾਂਦਾ ਰਹਿ ਗਿਆ ਮੈਂ ਇਨਾਂ ਬੁੱਲਾਂ ਤੇ ਹੱਸ ਹੀ ਸਜਾਂਦਾ ਰਹਿ ਗਿਆ ਦਰਦ ਅੰਦਰ ਦਾ ਮੇਰੇ ਹੱਡਾਂ ਨੂੰ ਖਾਂਦਾ ਰਹਿ ਗਿਆ ਜੀ ਦੋਸਤੋ ਅਸੀਂ ਮੋੜ ਤੋਂ ਜੁੜ ਗਏ ਆ ਪ੍ਰੋਗਰਾਮ ਕਲਾਮੇ ਸ਼ਾਇਰ ਬਾਜ਼ਮਾਨੇ ਸ਼ਾਇਰ ਔਰ ਮੈਂ ਤੁਹਾਡਾ ਮਹਿਮਾਨ ਤੁਹਾਡਾ ਭਾਈ ਅਲੀ ਜੋਸ਼ਾ ਤੁਹਾਡੀ ਖਿਦਮਤ ਵਿੱਚ ਹਾਜ਼ਰ ਆ ਔਰ ਤੁਹਾਨੂੰ ਆਪਣਾ ਕਲਾਮ ਹੋਰ ਸੁਣਾਵਾਂ ਤਾਂ ਕਿ ਤੁਸੀਂ ਮੇਰੇ ਨਾਲ ਜੁੜੇ ਰਹੋ ਨਹੀਂ ਨਹੀਂ ਹਾਲੇ ਤੀਕ ਨਹੀਂ ਹੋਇਆ ਨਹੀਂ ਨਹੀਂ ਹਾਲੇ ਤੀਕ ਨਹੀਂ ਹੋਇਆ ਰੋਗ ਦਿਲੇ ਦਾ ਠੀਕ ਨਹੀਂ ਹੋਇਆ ਨਹੀਂ ਨਹੀਂ ਹਾਲੇ ਤੀਕ ਨਹੀਂ ਹੋਇਆ ਰੋਗ ਦਿਲੇ ਦਾ ਠੀਕ ਨਹੀਂ ਹੋਇਆ ਹੋਰ ਕਿਸੇ ਦਾ ਹੋ ਵੀ ਸਕਨਾ ਤੂੰ ਪੱਥਰ ਤੇ ਲੀਕ ਨਹੀਂ ਹੋਇਆ ਹੋਰ ਕਿਸੇ ਦਾ ਹੋ ਵੀ ਸਕਨਾ ਤੂੰ ਪੱਥਰ ਤੇ ਲੀਕ ਨਹੀਂ ਹੋਇਆ ਤੇ ਪਹਿਲੀ ਭੁੱਲ ਤੇ ਦੇਸ ਨਿਕਾਲਾ ਪਹਿਲੀ ਭੁੱਲ ਤੇ ਦੇਸ ਨਿਕਾਲਾ ਇਹ ਮੇਰੇ ਨਾਲ ਠੀਕ ਨਹੀਂ ਹੋਇਆ ਪਹਿਲੀ ਭੁੱਲ ਤੇ ਦੇਸ ਨਿਕਾਲਾ ਇਹ ਮੇਰੇ ਨਾਲ ਠੀਕ ਨਹੀਂ ਹੋਇਆ ਤੇ ਗਲ ਗਲ ਵਿੱਚੋਂ ਨੁਕਤੇ ਕੱਢੇ ਗੱਲ-ਗੱਲ ਵਿੱਚੋਂ ਨੁਕਤੇ ਕੱਢੇ ਨੁਕਤਾ ਇੰਜ ਬਰੀਕ ਨਹੀਂ ਹੋਇਆ ਗੱਲ-ਗੱਲ ਵਿੱਚੋਂ ਨੁਕਤੇ ਕੱਢੇ ਨੁਕਤਾ ਇੰਜ ਬਰੀਕ ਨਹੀਂ ਹੋਇਆ ਤੇ ਜਿੰਨਾ ਚਿਰ ਕੋਈ ਕੰਨ ਨਾ ਲੱਭਨ ਜਿੰਨਾ ਚਿਰ ਕੋਈ ਕੰਨ ਨਾ ਲੱਭੇ ਉਹਨਾਂ ਚਿਰ ਵਿੱਚ ਚੀਕ ਨਹੀਂ ਹੋਇਆ ਜਿੰਨਾ ਚਿਰ ਕੋਈ ਕੰਨ ਨਾ ਲੱਭੇ ਉਨਾ ਚਿਰ ਮੈਂ ਚੀਖ ਨਹੀਂ ਹੋਇਆ ਤੇ ਉਹ ਸੀ ਹੁਸਨ ਪਿਆਲਾ ਜੋਸ਼ਾ ਉਹ ਸੀ ਹੁਸਨ ਪਿਆਲਾ ਜੋਸ਼ਾ ਬਸ ਤੇਥੋਂ ਹੀ ਢੀਕ ਨਹੀਂ ਹੋਇਆ ਉਹ ਸੀ ਹੁਸਨ ਪਿਆਲਾ ਜੋਸ਼ਾ ਬਸ ਤੇਥੋਂ ਹੀ ਢੀਕ ਨਹੀਂ ਹੋਇਆ ਨਹੀਂ ਨਹੀਂ ਹਾਲੇ ਤੀਕ ਨਹੀਂ ਹੋਇਆ ਰੋਗ ਦਿਲੇ ਦਾ ਠੀਕ ਨਹੀਂ ਹੋਇਆ ਜੀ ਮਿੱਤਰੋ ਅਸੀਂ ਫਿਰ ਤੋਂ ਜੁੜ ਗਏ ਆਂ ਪ੍ਰੋਗਰਾਮ ਕਲਾਮੇ ਸ਼ਾਇਰ ਬਾਜ਼ਬਾਨੇ ਸ਼ਾਇਰ ਤੇ ਮੈਂ ਤੁਹਾਡਾ ਮਹਿਮਾਨ ਅਲੀ ਜੋਸ਼ਾ ਤੁਹਾਡੀ ਖidmat ਵਿੱਚ ਆਪਣੀ ਪੰਜਾਬੀ ਸ਼ਾਇਰੀ ਲੈ ਕੇ ਹਾਜ਼ਰ ਆਂ ਤੇ ਆਈਏ ਆਓ ਤੁਹਾਨੂੰ ਮੈਂ ਹੋਰ ਸੁਣਾਵਾਂ ਹੋਰ ਪ੍ਰੋ ਆਪਣੀ ਸ਼ਾਇਰੀ ਦੇ ਵਿੱਚ ਤੁਹਾਨੂੰ ਮੈਂ ਆਪਣਾ ਦੂਸਰੇ ਅੰਗ ਨਾਲ ਤੁਹਾਨੂੰ ਮੈਂ ਆਪਣਾ ਕਲਾਮ ਸੁਣਾਣਾ ਮੈਨੂੰ ਉਮੀਦ ਹੈ ਤੁਸੀਂ ਮੇਰੀ ਸ਼ਾਇਰੀ ਪਸੰਦ ਵੀ ਕਰ ਰਹੇ ਹੋ ਤੇ ਮੈਨੂੰ ਉਮੀਦ ਹੈ ਤੁਸੀਂ ਅਗਲੀ ਵੀ ਸ਼ਾਇਰੀ ਪਸੰਦ ਕਰੋਗੇ ਛੋਟੀ ਬਹਿਰ ਦੇ ਵਿੱਚ ਪੰਜਾਬੀ ਕਿ ਵਿਚਾਰਾ ਵੇਖਦਾ ਰਹਿ ਜੇ ਵਿਚਾਰਾ ਵੇਖਦਾ ਰਹਿ ਜੇ ਸਹਾਰਾ ਵੇਖਦਾ ਰਹਿ ਜੇ ਵਿਚਾਰਾ ਵੇਖਦਾ ਰਹਿ ਜੇ ਸਹਾਰਾ ਵੇਖਦਾ ਰਹਿ ਜੇ ਇਹ ਛੱਲਾ ਇਸ ਤਰ੍ਹਾਂ ਕੀ ਲੋ ਇਹ ਛੱਲਾ ਇਸ ਤਰ੍ਹਾਂ ਕੀ ਲੋ ਕਿਨਾਰਾ ਵੇਖਦਾ ਰਹਿ ਜੇ ਇਹ ਛੱਲਾ ਇਸ ਤਰ੍ਹਾਂ ਕੀ ਲੋ ਕਿਨਾਰਾ ਵੇਖਦਾ ਰਹਿ ਜਾਏ ਉਹ ਜੇਕਰ ਹੱਸ ਕੇ ਤੱਕੇ ਉਹ ਜੇਕਰ ਹੱਸ ਕੇ ਤੱਕੇ ਨਜ਼ਾਰਾ ਵੇਖਦਾ ਰਹਿ ਜਾਏ ਉਹ ਜੇਕਰ ਹੱਸ ਕੇ ਤੱਕਲੇ ਨਜ਼ਾਰਾ ਵੇਖਦਾ ਰਹਿ ਜਾਏ ਮੈਂ ਉਹਨੂੰ ਇੰਝ ਦਾ ਛੱਡਾਂ ਮੈਂ ਉਹਨੂੰ ਇਸ ਤਰ੍ਹਾਂ ਛੱਡਾਂ ਦੁਬਾਰਾ ਵੇਖਦਾ ਰਹਿ ਜਾਏ ਮੈਂ ਉਹਨੂੰ ਇੰਜ ਦਾ ਛੱਡਾਂ ਦੁਬਾਰਾ ਵੇਖਦਾ ਰਹਿ ਜਾਏ ਮੈਂ ਜੋਸ਼ਾ ਜੇ ਕਦੇ ਖੁੱਲਾ ਮੈਂ ਜੋਸ਼ਾ ਜੇ ਕਦੇ ਖੁੱਲਾ ਖਲਾਰਾ ਵੇਖਦਾ ਰਹਿ ਜਾਏ ਮੈਂ ਜੋਸ਼ਾ ਜੇ ਕਦੇ ਖੁੱਲਾ ਖਲਾਰਾ ਵੇਖਦਾ ਰਹਿ ਜਾਏ ਸਹਾਰਾ ਵੇਖਦਾ ਰਹਿ ਜਾਏ ਵਿਚਾਰਾ ਵੇਖਦਾ ਰਹਿ ਜਾਏ ਇਹ ਛੱਲਾ ਇਸ ਤਰ੍ਹਾਂ ਕੀ ਲੋ ਕਿਨਾਰਾ ਵੇਖਦਾ ਰਹਿ ਜਾਏ ਜੀ ਅਸੀਂ ਫਿਰ ਤੋਂ ਜੋੜ ਗਏ ਆ ਕਲਾਮੇ ਸ਼ਾਇਰ ਬਜ਼ਬਾਨੇ ਸ਼ਾਇਰ ਪ੍ਰੋਗਰਾਮ ਦੇ ਵਿੱਚ ਮੈਂ ਅਲੀ ਜੋਸ਼ਾ ਤੁਹਾਡੀ ਖਿਦਮਤ ਵਿੱਚ ਆਪਣੀ ਪੰਜਾਬੀ ਸ਼ਾਇਰੀ ਲੈ ਕੇ ਹਾਜ਼ਰ ਹਾਂ ਆਓ ਤੁਹਾਨੂੰ ਮੈਂ ਆਪਣਾ ਅਗਲਾ ਕਲਾਮ ਸੁਣਾਣਾ ਸੁੱਖਾਂ ਦੀ ਨੰ ਮੰਜ਼ਲ ਲੱਭੀ ਟੁਰ ਟੁਰ ਰਾਵਾਂ ਹੱਬੇ ਗਏ ਸੁੱਖਾਂ ਦੀ ਨੰ ਮੰਜ਼ਲ ਲੱਭੀ ਟੁਰ ਟੁਰ ਰਾਵਾਂ ਹੱਬੇ ਗਏ ਦੁੱਖਾਂ ਦਾ ਕੀ ਦੱਸਾਂ ਤੁਹਾਨੂੰ ਸੱਜਣ ਸੁੱਟ ਸੁੱਟ ਥੱਬੇ ਗਏ ਸੁੱਖਾਂ ਦੀ ਨਾਂ ਮੰਜ਼ਲ ਲੱਭੀ ਟੋਟ ਰਾਵਾਂ ਖੱਬੇ ਗਏ ਦੁੱਖਾਂ ਦਾ ਕੀ ਦੱਸਾਂ ਤਾਨੂੰ ਸੱਜਣ ਸੁੱਟ ਸੁੱਟ ਥੱਬੇ ਗਏ ਤੇ ਓਕੜਦਾ ਤੇ ਬਹਾਨਾ ਬਣਿਆ ਓਖੇ ਵੇਲੇ ਆ ਜਿਉਂਦਾ ਰਹਿ ਓਕੜਦਾ ਤੇ ਬਹਾਨਾ ਬਣਿਆ ਓਖੇ ਵੇਲੇ ਆ ਜਿਉਂਦਾ ਰਹਿ ਜਿੰਨੇ ਯਾਰ ਸੀ ਬਹੁਤੇ ਨੇੜੇ ਕਈ ਸੱਜੇ ਕਈ ਖੱਬੇ ਗਏ ਓਕੜਦਾ ਤੇ ਬਹਾਨਾ ਬਣਿਆ ਓਖੇ ਵੇਲੇ ਆ ਜਿਉਂਦਾ ਰਹਿ ਜਿੰਨੇ ਯਾਰ ਸੀ ਬਹੁਤੇ ਨੇੜੇ ਕਈ ਸਜੇ ਕਈ ਖੱਬੇ ਗਏ ਤੇ ਦੁਨੀਆ ਦੇ ਇਸ ਗੇੜ ਚ ਆ ਕੇ ਉੱਕਾ ਸੁਰਤ ਨਾਵਨ ਹੋਈ ਦੁਨੀਆ ਦੇ ਇਸ ਗੇੜ ਚ ਆ ਕੇ ਉੱਕਾ ਸੁਰਤ ਨਾਵਨ ਹੋਈ ਮਰਨੋਂ ਪਹਿਲਾਂ ਹੀ ਸਾ ਮਰ ਗਏ ਮਰਨੋਂ ਬਾਅਦ ਤੇ ਦੱਬੇ ਗਏ ਦੁਨੀਆ ਦੇ ਇਸ ਗੇੜ ਚ ਆ ਕੇ ਉੱਕਾ ਸੁਰਤ ਨਾਵਨ ਹੋਈ ਮਰਨੋਂ ਪਹਿਲਾਂ ਹੀ ਸਾ ਮਰ ਗਏ ਮਰਨੋਂ ਬਾਅਦ ਤੇ ਦੱਬੇ ਗਏ ਤੇ ਇਸ਼ਕ ਹੁਸਨ ਦੀ ਪੱਠੀ ਤੋਂ ਨਾ ਇੱਕ ਵੀ ਪੂਰ ਵਸਲ ਦਾ ਲੱਬਾ ਇਸ਼ਕ ਹੁਸਨ ਦੀ ਪੱਠੀ ਤੋਂ ਨਾ ਇੱਕ ਵੀ ਪੂਰ ਵਸਲ ਦਾ ਲੱਬਾ ਜੇ ਲੱਬੇ ਤੇ ਹਜਰ ਪਰ ਅੱਗੇ ਨਾ ਸੁੱਟੇ ਨਾ ਚੱਬੇ ਗਏ ਇਸ਼ਕ ਹੁਸਨ ਦੀ ਪੱਠੀ ਤੋਂ ਨਾ ਇੱਕ ਵੀ ਪੂਰ ਵਸਲ ਦਾ ਲੱਬਾ ਜੇ ਲੱਬੇ ਤੇ ਹਜਰ ਪਰ ਅੱਗੇ ਨਾ ਸੁੱਟੇ ਨਾ ਚੱਬੇ ਗਏ ਤੇ ਤੁਹਾਡੇ ਵਿੱਚ ਤੇ ਸ਼ਾਮਲ ਰਹਿਣਾ ਹੈ ਮੇਰੀਆਂ ਗਜ਼ਲਾਂ ਨਜ਼ਮਾਂ ਨੇ ਤੁਹਾਡੇ ਵਿੱਚ ਤੇ ਸ਼ਾਮਲ ਰਹਿਣਾ ਹੈ ਮੇਰੀਆਂ ਗ਼ਜ਼ਲਾਂ ਨਜ਼ਮਾਂ ਨੇ ਮੈਂ ਤੇ ਇੱਕ ਦਿਨ ਟੁਰ ਜਾਣਾ ਹੈ ਜੋਸ਼ਾ ਜਿੱਥੇ ਸੱਬੇ ਗਏ ਤੁਹਾਡੇ ਵਿੱਚ ਤੇ ਸ਼ਾਮਲ ਰਹਿਣਾ ਹੈ ਮੇਰੀਆਂ ਗ਼ਜ਼ਲਾਂ ਨਜ਼ਮਾਂ ਨੇ ਮੈਂ ਤੇ ਇੱਕ ਦਿਨ ਟੁਰ ਜਾਣਾ ਹੈ ਜੋਸ਼ਾ ਜਿੱਥੇ ਸੱਬੇ ਗਏ ਸੁੱਖਾਂ ਦੀ ਨਾਂ ਮੰਜ਼ਲ ਲੱਭੀ ਟੁਰ ਟੁਰ ਰਾਮਾ ਹੱਬੇ ਗਏ ਦੁੱਖਾਂ ਦਾ ਕੀ ਦੱਸਾਂ ਤੁਹਾਨੂੰ ਸੱਜਣ ਸੁੱਟ ਸੁੱਟ ਥੱਬੇ ਗਏ ਜੀ ਅਸੀਂ ਫਿਰ ਤੋਂ ਜੁੜ ਗਏ ਆ ਪ੍ਰੋਗਰਾਮ ਕਲਾਮੇ ਸ਼ਾਇਰ ਬਜ਼ਬਾਨੇ ਸ਼ਾਇਰ ਵਿੱਚ ਤੇ ਮੈਂ ਅਲੀ ਜੋਸ਼ਾ ਤੁਹਾਡੀ ਖਿਦਮਤ ਵਿੱਚ ਆਪਣੀ ਪੰਜਾਬੀ ਸ਼ਾਇਰੀ ਲੈ ਕੇ ਹਾਜ਼ਰ ਆ ਆਓ ਤੁਹਾਨੂੰ ਮੈਂ ਆਪਣਾ ਨਵਾਂ ਕਲਾਮ ਸੁਨਾਣਾ ਪੰਜਾਬੀ ਗਾਜ਼ਲ ਏ ਗੁੱਝੀ ਰمز ਸਿਆਨ ਤਮਾਸ਼ਾ ਲੱਗਾ ਏ ਗੁੱਝੀ ਰمز ਸਿਆਨ ਤਮਾਸ਼ਾ ਲੱਗਾ ਏ ਤਰਤੀ ਸਨੇ ਅਸਮਾਨ ਤਮਾਸ਼ਾ ਲੱਗਾ ਏ ਗੁਝੀ ਰمز ਸਿਆਨ ਤਮਾਸ਼ਾ ਲੱਗਾ ਏ ਤਰਤੀ ਸਨੇ ਅਸਮਾਨ ਤਮਾਸ਼ਾ ਲੱਗਾ ਏ ਪਹਿਲਾਂ ਰੱਬ ਦੇ ਤਖਤ ਚਫੇਰੇ ਲੱਗਾ ਸੀ ਪਹਿਲਾਂ ਰੱਬ ਦੇ ਤਖਤ ਚਫੇਰੇ ਲੱਗਾ ਸੀ ਹੁਣ ਦੁਨੀਆ ਤੇ ਆਨ ਤਮਾਸ਼ਾ ਲੱਗਾ ਏ ਪਹਿਲਾਂ ਰੱਬ ਦੇ ਤਖਤ ਚ ਫੇਰੇ ਲੱਗਾ ਸੀ ਹੁਣ ਦੁਨੀਆ ਤੇ ਆਨ ਤਮਾਸ਼ਾ ਲੱਗਾ ਏ ਤੇ ਉਹਦੇ ਲਈ ਕਈ ਹੋਰ ਤਮਾਸ਼ੇ ਹੋਣਗੇ ਉਹਦੇ ਲਈ ਕਈ ਹੋਰ ਤਮਾਸ਼ੇ ਹੋਣਗੇ ਮੈਨੂੰ ਬਸ ਇਨਸਾਨ ਤਮਾਸ਼ਾ ਲੱਗਾ ਏ ਉਹਦੇ ਲਈ ਕਈ ਹੋਰ ਤਮਾਸ਼ੇ ਹੋਣਗੇ ਮੈਨੂੰ ਬਸ ਇਨਸਾਨ ਤਮਾਸ਼ਾ ਲੱਗਾ ਏ ਤੇ ਤਿੰਨੇ ਆਪਣੀ ਖੇਡ ਖਡਾਉਣਾ ਚਾਹਦੇ ਨੇ ਤਿੰਨੇ ਆਪਣੀ ਖੇਡ ਖਡਾਉਣਾ ਚਾਹਦੇ ਨੇ ਬੰਦਾ ਰੱਬ ਸ਼ੈਤਾਨ ਤਮਾਸ਼ਾ ਲੱਗਾ ਹੈ ਤਿੰਨੇ ਆਪਣੀ ਖੇਡ ਖਡਾਉਣਾ ਚਾਹਦੇ ਨੇ ਬੰਦਾ ਰੱਬ ਸ਼ੈਤਾਨ ਤਮਾਸ਼ਾ ਲੱਗਾ ਹੈ ਤੇ ਲੋਕੀ ਜੰਨਤ ਜੰਨਤ ਜੋਸ਼ਾ ਕਿਉਂ ਕਰਦੇ ਹੈ ਲੋਕੀ ਜੰਨਤ ਜੰਨਤ ਜੋਸ਼ਾ ਕਿਉਂ ਕਰਦੇ ਹਾਂ ਹੂਰਾ ਗਿਲਮਾਨ ਤਮਾਸ਼ਾ ਲੱਗਾ ਹੈ ਲੋਕੀ ਜੰਨਤ ਜੰਨਤ ਜੋਸ਼ਾ ਕਿਉਂ ਕਰਦੇ ਹਾਂ ਹੂਰਾ ਗਿਲਮਾਨ ਤਮਾਸ਼ਾ ਲੱਗਾ ਹੈ ਗੁੱਜੀ ਰਮਜ਼ ਸਿਆਨ ਤਮਾਸ਼ਾ ਲੱਗਾ ਹੈ ਧਰਤੀ ਸਨੇ ਅਸਮਾਨ ਤਮਾਸ਼ਾ ਲੱਗਾ ਹੈ ਜੀ ਦੋਸਤੋ ਅਸੀਂ ਜੁੜੇ ਹੋਇਆ ਪ੍ਰੋਗਰਾਮ ਕਲਾਮੇ ਸ਼ਾਇਰ ਬਜ਼ਬਾਨੇ ਸ਼ਾਇਰ ਮੈਂ ਅਲੀ ਜੋਸ਼ਾ ਤੁਹਾਡੀ ਖਿਦਮਤ ਵਿੱਚ ਹਾਜ਼ਰ ਆ ਆਪਣੇ ਪੰਜਾਬੀ ਸ਼ਾਇਰੀ ਲੈ ਕੇ ਤੇ ਮੈਂ ਤੁਹਾਨੂੰ ਆਪਣਾ ਨਵਾਂ ਕਲਾਮ ਅਗਲੀ ਗਜ਼ਲ ਸੁਣਾਉਣ ਲੱਗਾ ਮੈਨੂੰ ਉਮੀਦ ਹੈ ਤੁਹਾਨੂੰ ਪਹਿਲੇ ਪਹਿਲੀ ਸ਼ਾਇਰੀ ਦੇ ਤਰ੍ਹਾਂ ਇਹ ਵੀ ਤੁਹਾਨੂੰ ਮੇਰੀ ਸ਼ਾਇਰੀ ਪਸੰਦ ਆਂਦੀ ਹੋਵੇਗੀ ਜੀ ਸੁਣੋ ਬੇ ਨਸਲੇ ਨਾਲ ਚੱਲਦੇ ਰਹਿ ਆ ਬੇ ਨਸਲੇ ਨਾਲ ਚੱਲਦੇ ਰਹਿ ਆ ਅੰਬਰ ਵੱਲਾ ਚੱਲਦੇ ਰਹਿ ਆ ਬੇ ਨਸਲੇ ਨਾਲ ਚੱਲਦੇ ਰਹਾਂ ਅੰਬਰ ਵੱਲਾ ਚੱਲਦੇ ਰਹਾਂ ਤੂੰ ਚਾਨਣ ਦਾ ਮਾਮਾ ਲੱਗਣਾ ਆਪਣੇ ਲਹੂ ਤੇ ਬਲਦੇ ਰਹਾਂ ਤੂੰ ਚਾਨਣ ਦਾ ਮਾਮਾ ਲੱਗਣਾ ਆਪਣੇ ਲਹੂ ਤੇ ਬਲਦੇ ਰਹਾਂ ਤੇ ਰੇਸ਼ਮ ਕੀੜੇ ਵਾਂਗ ਹਯਾਤੀ ਰੇਸ਼ਮ ਕੀੜੇ ਵਾਂਗ ਹਯਾਤੀ ਆਪਨਾ ਆਪ ਹੀ ਵਲਦੇ ਰਹਿਆ ਰੇਸ਼ਮ ਕੀੜੇ ਵਾਂਗ ਹਯਾਤੀ ਆਪਨਾ ਆਪ ਹੀ ਵਲਦੇ ਰਹਿਆ ਤੇ ਵੇਲਾ ਫਿਰ ਵੀ ਹੱਥ ਨਹੀਂ ਆਇਆ ਵੇਲਾ ਫਿਰ ਵੀ ਹੱਥ ਨਹੀਂ ਆਇਆ ਭੱਜ ਭੱਜ ਮਗਰੋਂ ਰਲਦੇ ਰਹਿਆ ਵੇਲਾ ਫਿਰ ਵੀ ਹੱਥ ਨਹੀਂ ਆਇਆ ਭੱਜ ਭੱਜ ਮਗਰੋਂ ਰਲਦੇ ਰਹਿਆ ਕੀ ਲੱਭਾ ਸੂ ਦੁਨੀਆਂ ਬਦਲੇ ਕੀ ਲੱਭਾ ਸੂ ਦੁਨੀਆਂ ਬਦਲੇ ਹਾਂ ਇਹ ਸਜਦੇ ਕਰਦੇ ਰਹਾਂ ਕੀ ਲੱਭਾ ਸੂ ਦੁਨੀਆਂ ਬਦਲੇ ਹਾਂ ਇਹ ਸਜਦੇ ਕਰਦੇ ਰਹਾਂ ਤੇ ਪੜ ਕੇ ਇਲਮ ਬੇਗਾਨੇ ਜੋਸ਼ਾ ਪੜ ਕੇ ਇਲਮ ਬੇਗਾਨੇ ਜੋਸ਼ਾ ਅੱਜ ਦੇ ਰਹੇ ਨਾ ਕੱਲ ਦੇ ਰਹਾਂ ਪੜ ਕੇ ਇਲਮ ਬੇਗਾਨੇ ਜੋਸ਼ਾ ਅੱਜ ਦੇ ਰਹੇ ਨਾ ਕੱਲ ਦੇ ਰਹਾਂ ਬੇ ਨਸਲੇ ਨਾਲ ਚੱਲਦੇ ਰਹਾਂ ਅੰਬਰ ਵੱਲਾ ਚੱਲਦੇ ਰਹਾਂ ਤੂੰ ਚਾਨਣ ਦਾ ਮਾਮਾ ਲੱਗਣਾ ਆਪਣੇ ਲਊ ਤੇ ਬਲਦੇ ਰਹਾਂ ਜੀ ਅਸੀਂ ਜੁੜੇ ਹੋਏ ਆਂ ਪ੍ਰੋਗਰਾਮ ਕਲਾਮੇ ਸ਼ਾਇਰ ਬਜ਼ਬਾਨੇ ਸ਼ਾਇਰ ਮੈਂ ਅਲੀ ਜੋਸ਼ਾ ਤੁਹਾਡੀ ਖਿਦਮਤ ਵਿੱਚ ਆਪਣੀ ਪੰਜਾਬੀ ਸ਼ਾਇਰੀ ਲੈ ਕੇ ਹਾਜ਼ਰ ਆਂ ਆਓ ਮੈਂ ਤੁਹਾਨੂੰ ਆਪਣਾ ਨਵਾਂ ਕਲਾਮ ਸੁਣਾਵਾਂ ਬੇ ਪਰਵਾਸੇ ਲੋਕਾਂ ਵਿੱਚ ਪਰਵਾਸਾ ਤੋੜ ਚੜਾਇਆ ਬੇਪਰਵਾਸੇ ਲੋਕਾਂ ਵਿੱਚ ਪਰਵਾਸਾ ਤੋੜ ਚੜਾਇਆ ਅਸਾਂ ਤੇ ਰੋਂਦੀਆਂ ਅੱਖਾਂ ਵਿੱਚ ਵੀ ਹਾਸਾ ਤੋੜ ਚੜਾਇਆ ਬੇਪਰਵਾਸੇ ਲੋਕਾਂ ਵਿੱਚ ਪਰਵਾਸਾ ਤੋੜ ਚੜਾਇਆ ਅਸਾਂ ਤੇ ਰੋਂਦੀਆਂ ਅੱਖਾਂ ਵਿੱਚ ਵੀ ਹਾਸਾ ਤੋੜ ਚੜਾਇਆ ਤੇ ਮੰਜ਼ਲ ਨਹੀਂ ਪਰ ਪੈਰਾਂ ਦੇ ਇਹ ਛਾਲੇ ਸਾਡੀ ਮੰਜ਼ਲ ਮੰਜ਼ਲ ਨਹੀਂ ਪਰ ਪੈਰਾਂ ਦੇ ਇਹ ਛਾਲੇ ਸਾਡੀ ਮੰਜ਼ਲ ਇੰਜੇ ਹਾਸੇ ਹਾਸੇ ਪੱਖੀ ਵਾਸਾ ਤੋਰ ਚੜਾਇਆ ਮੰਜ਼ਲ ਨਹੀਂ ਪਰ ਪੈਰਾਂ ਦੇ ਇਹ ਛਾਲੇ ਸਾਡੀ ਮੰਜ਼ਲ ਇੰਜੇ ਹਾਸੇ ਹਾਸੇ ਪੱਖੀ ਵਾਸਾ ਤੋੜ ਚੜਾਇਆ ਤੇ ਤੈਨੂੰ ਲੱਭ ਦੇ ਲੱਭ ਦੇ ਜੇਕਰ ਰਾਵਾਂ ਦੇ ਵਿੱਚ ਡਿਕੇ ਤੈਨੂੰ ਲੱਭਦੇ ਲੱਭਦੇ ਜੇਕਰ ਰਾਹਾਂ ਦੇ ਵਿੱਚ ਡਿੱਗੇ ਆਪਣੇ ਆਪ ਨੂੰ ਥਾਪੀ ਮਾਰ ਦਲਾਸਾ ਤੋਰ ਚੜਾਇਆ ਤੈਨੂੰ ਲੱਭਦੇ ਲੱਭਦੇ ਜੇਕਰ ਰਾਹਾਂ ਦੇ ਵਿੱਚ ਡਿੱਗੇ ਆਪੇ ਆਪ ਨੂੰ ਥਾਪੀ ਮਾਰ ਦਲਾਸਾ ਤੋਰ ਚੜਾਇਆ ਤੇ ਅਸਾਂ ਵੀ ਇੱਕ ਉਦਾਰ ਤੋਂ ਜੋਸ਼ਾ ਦਰਸ਼ਨ ਦਰਸ਼ਨ ਖਾਦਾ ਅਸਾਂ ਵੀ ਕੋ ਦਰਤੋਂ ਜੋਸ਼ਾ ਦਰਸ਼ਨ ਦਰਸ਼ਨ ਖਾਦਾ ਉਸ ਵੀ ਉਮਰਾਂ ਤਾਈਂ ਇੱਕੋ ਕਾਸਾ ਤੋੜ ਚੜਾਇਆ ਅਸਾਂ ਵੀ ਇੱਕੋ ਦਰਤੋਂ ਜੋਸ਼ਾ ਦਰਸ਼ਨ ਦਰਸ਼ਨ ਖਾਦਾ ਉਸ ਵੀ ਉਮਰਾਂ ਤਾਈਂ ਇੱਕੋ ਕਾਸਾ ਤੋੜ ਚੜਾਇਆ ਬੇਪਰਵਾਸੇ ਲੋਕਾਂ ਵਿੱਚ ਪਰਵਾਸਾ ਤੋੜ ਚੜਾਇਆ ਅਸਾਂ ਤੇ ਰੁੰਦੀਆਂ ਅੱਖਾਂ ਵਿੱਚ ਵੀ ਹਾਸਾ ਤੋਰ ਚੜਾਇਆ ਜੀ ਅਸੀਂ ਮੋੜ ਤੋਂ ਜੁੜੇ ਹੋਏ ਆਂ ਮੋੜ ਜੁੜ ਕੇ ਆਂ ਪ੍ਰੋਗਰਾਮ ਕਲਾਮੇ ਸ਼ਾਇਰ ਬਾਜ਼ਬਾਨੇ ਸ਼ਾਇਰ ਮੈਂ ਅਲੀ ਜੋਸ਼ਾ ਤੁਹਾਡੀ ਖਿਦਮਤ ਵਿੱਚ ਆਪਣੀ ਪੰਜਾਬੀ ਸ਼ਾਇਰੀ ਲੈ ਕੇ ਹਾਜ਼ਰ ਆਂ ਆਓ ਮੈਂ ਤੁਹਾਨੂੰ ਆਪਣਾ ਨਵਾਂ ਕਲਾਮ ਸੁਣਾਵਾਂ ਹਰ ਜ਼ਾਲਮ ਦੇ ਸਿਰ ਨੂੰ ਸਿੱਧਾ ਹੋ ਜਾਗਾ ਹਰ ਜ਼ਾਲਮ ਦੇ ਸਿਰ ਨੂੰ ਸਿੱਧਾ ਹੋ ਜਾਗਾ ਜਿਹੜੇ ਦਿਨ ਮਿੱਟੀ ਤੋਂ ਢੇਲਾ ਹੋ ਜਾਗਾ ਹਰ ਹਰ ਜ਼ਾਲਮ ਦੇ ਸਿਰ ਨੂੰ ਸਿੱਧਾ ਹੋ ਜਾਗਾ ਜਿਹੜੇ ਦਿਨ ਮਿੱਟੀ ਤੋਂ ਢੇਲਾ ਹੋ ਜਾਗਾ ਤੈਨੂੰ ਗੁਰ ਦੀ ਗੱਲ ਦੱਸਾਂ ਮੈਂ ਸੋਦਾਗਰ ਤੈਨੂੰ ਗੁਰ ਦੀ ਗੱਲ ਦੱਸਾਂ ਮੈਂ ਸੋਦਾਗਰ ਮੈਨੂੰ ਸਾਹਮਣੇ ਰੱਖੀ ਮਹੰਗਾ ਹੋ ਜਾਗਾ ਤੈਨੂੰ ਗੁਰ ਦੀ ਗੱਲ ਦੱਸਾਂ ਮੈਂ ਸੋਦਾਗਰ ਮੈਨੂੰ ਸਾंभ ਕੇ ਰੱਖੀ ਮਹੰਗਾ ਹੋ ਜਾਗਾ ਤੇ ਮੈਂ ਹਾਂ ਚੜਦਾ ਵੇਲਾ ਮੈਨੂੰ ਸੂਰਜ ਆਖ ਮੈਂ ਹਾਂ ਚੜਦਾ ਵੇਲਾ ਮੈਨੂੰ ਸੂਰਜ ਆਖ ਮੈਨੂੰ ਚੰਨਾ ਆਖੀ ਅੱਧਾ ਹੋ ਜਾਗਾ ਮੈਂ ਹਾਂ ਚੜਦਾ ਵੇਲਾ ਮੈਨੂੰ ਸੂਰਜ ਆਖ ਮੈਨੂੰ ਚੰਨਾ ਆਖੀ ਅੱਧਾ ਹੋ ਜਾਗਾ ਤੇ ਸਿੱਖ ਲੈਨੇ ਮੈਂ ਜੋਸ਼ਾ ਉਮਰੋਂ ਛੋਟੇ ਦਾ ਸਿੱਖ ਲੈਨੇ ਮੈਂ ਜੋਸ਼ਾ ਉਮਰੋਂ ਛੋਟੇ ਦਾ ਹੋਂਦ ਤੇ ਮੈਂ ਵੀ ਰੋ ਕੇ ਸੱਚਾ ਹੋ ਜਾਗਾ ਸਿੱਖ ਲੈਨੇ ਮੈਂ ਜੋਸ਼ਾ ਉਮਰੋਂ ਛੋਟੇ ਦਾ ਹੋਂਦ ਤੇ ਮੈਂ ਵੀ ਰੋ ਕੇ ਸੱਚਾ ਹੋ ਜਾਗਾ ਹਰ ਜ਼ਾਲਮ ਦੇ ਸਿਰ ਨੂੰ ਸਿੱਧਾ ਹੋ ਜਾਗਾ ਜਿਹੜੇ ਦਿਨ ਮਿੱਟੀ ਤੋਂ ਢੇਲਾ ਹੋ ਜਾਗਾ ਤੇ ਉਹਨੂੰ ਮਾਫੀ ਦੇ ਕੇ ਨੀਵਾ ਕਰ ਛੱਡਿਆ ਉਹਨੂੰ ਮਾਫੀ ਦੇ ਕੇ ਨੀਵਾ ਕਰ ਛੱਡਿਆ ਜੋ ਕਹਿੰਦਾ ਸੀ ਲੜ ਕੇ ਉੱਚਾ ਹੋ ਜਾਗਾ ਜੋ ਕਹਿੰਦਾ ਸੀ ਲੜ ਕੇ ਉੱਚਾ ਹੋ ਜਾਗਾ ਜੀ ਅਸੀਂ ਜੁੜੇ ਹੋਇਆ ਆ ਪ੍ਰੋਗਰਾਮ ਕਲਾਮੇ ਸ਼ਾਇਰ ਬਾਜ਼ਬਾਨੇ ਸ਼ਾਇਰ ਤੇ ਮੈਂ ਅਲੀ ਜੋਸ਼ਾ ਤੁਹਾਨੂੰ ਸੁਣਾ ਰਿਹਾ ਆਪਣੀ ਪੰਜਾਬੀ ਸ਼ਾਇਰੀ ਆਓ ਮੈਂ ਤੁਹਾਨੂੰ ਆਪਣਾ ਹੋਰ ਕਲਾਮ ਸੁਣਾਵਾਂ ਔਰ ਮੈਨੂੰ ਉਮੀਦ ਹੈ ਤੁਸੀਂ ਮੇਰੇ ਪਹਿਲੇ ਕਲਾਮ ਦੀ ਤਰ੍ਹਾਂ ਇਸ ਕਲਾਮ ਤੋਂ ਵੀ ਮਹਿਸੂਸ ਹੋਵੋਗੇ ਜੇ ਹੋਵੇ ਬੀਜਿਆ ਕੁਝ ਤੇ ਮੈਂ ਫਲ ਕੋਈ ਦੂਸਰਾ ਗਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਜੇ ਹੋਵੇ ਬੀਜਿਆ ਕੁਝ ਤੇ ਮੈਂ ਫਲ ਕੋਈ ਦੂਸਰਾ ਗਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਯਾਨੀ ਇਹ ਬੋੜ ਪੀਪਲ ਵੀ ਜੇ ਦੇਵਨ ਤੱਤੀਆਂ ਛਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਯਾਨੀ ਇਹ ਬੋੜ ਪੀਪਲ ਵੀ ਜੇ ਦੇਵਨ ਤੱਤੀਆਂ ਛਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਇਹ ਮੁੱਲਾ ਮਿੰਬਰੀ ਬੈ ਕੇ ਧਰਮ ਦੀ ਗੱਲ ਨਹੀਂ ਕਰਦਾ ਤੇ ਮਸਲਕ ਫੋਲਦਾ ਰਹਿੰਦਾ ਇਹ ਮੁੱਲਾ ਮਿੰਬਰੀ ਬੈ ਕੇ ਧਰਮ ਦੀ ਗੱਲ ਨਹੀਂ ਕਰਦਾ ਤੇ ਮਸਲਕ ਫੋਲਦਾ ਰਹਿੰਦਾ ਫਿਰ ਅੱਗੋਂ ਕਾਫਰਾ ਆਖੇ ਜੇ ਹੱਕ ਦੀ ਗੱਲ ਨੂੰ ਸਮਝਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਇਹ ਮੁੱਲਾ ਮਿੰਬਰੀ ਬੈ ਕੇ ਧਰਮ ਦੀ ਗੱਲ ਨਹੀਂ ਕਰਦਾ ਤੇ ਮਸਲਕ ਫੋਲਦਾ ਰਹਿੰਦਾ ਫੇਰ ਅਗੋਂ ਕਾਫਰਾ ਆਖੇ ਜੇ ਹੱਕ ਦੀ ਗੱਲ ਨੂੰ ਸਮਝਾਵਾਂ ਤੇ ਕੀ ਮੈਂ ਵਹਿ ਨਾ ਪਾਵਾਂ ਇਹ ਮੰਨਿਆ ਭੁੱਖ ਹੀ ਹੁੰਦੀ ਏ ਜੜ ਸੱਬੇ ਬੁਰਾਈਆਂ ਦੀ ਤੇ ਚਾਰਾ ਕਿਉਂ ਨਹੀਂ ਕਰਦਾ ਇਹ ਮੰਨਿਆ ਭੁੱਖ ਹੀ ਹੁੰਦੀ ਏ ਜੜ ਸੱਬੇ ਬੁਰਾਈਆਂ ਦੀ ਤੇ ਚਾਰਾ ਕਿਉਂ ਨਹੀਂ ਕਰਦਾ ਜੇ ਨੰਗ ਬੰਦਿਆਂ ਦੇ ਨਾਂ ਵੇਖਾਂ ਤੇ ਕਬਰਾਂ ਚਾਦਰਾਂ ਪਾਵਾਂ ਤੇ ਕੀ ਮੈਂ ਵੈਨ ਨਾ ਪਾਵਾਂ ਜੇ ਨੰਗ ਬੰਦਿਆਂ ਦੇ ਨਾਂ ਵੇਖਾਂ ਤੇ ਕਬਰਾਂ ਚਾਦਰਾਂ ਪਾਵਾਂ ਤੇ ਕੀ ਮੈਂ ਵੈਨ ਨਾ ਪਾਵਾਂ ਸ਼ਹਾਦਤ ਕਿਸ ਨੂੰ ਲੱਭੀ ਏ ਜਨਮੀ ਕੌਣ ਹੋਇਆ ਏ ਇਹ ਗੁੰਝਲ ਕੌਣ ਖੋਲੇਗਾ ਸ਼ਹਾਦਤ ਕਿਸ ਨੂੰ ਲੱਭੀ ਏ ਜਨਮੀ ਕੌਣ ਹੋਇਆ ਏ ਇਹ ਗੁੰਝਲ ਕੌਣ ਖੋਲੇਗਾ ਜੇ ਨਾ ਮਜ਼ਬੀਆਂ ਪਿੱਛੇ ਜੋ ਲੱਗ ਕੇ ਗਰਦਨਾ ਲਾਵਾਂ ਤੇ ਕੀ ਮੈਂ ਵਹਿ ਨਾ ਪਾਵਾਂ ਸ਼ਹਾਦਤ ਕਿਸ ਨੂੰ ਲੱਭੀ ਏ ਜਨਮੀ ਕੌਣ ਹੋਇਆ ਏ ਇਹ ਗੁੰਝਲ ਕੌਣ ਖੋਲੇਗਾ ਜੇ ਨਾ ਮਜ਼ਬੀਆਂ ਪਿੱਛੇ ਜੋ ਲੱਗ ਕੇ ਗਰਦਨਾ ਲਾਵਾਂ ਤੇ ਕੀ ਮੈਂ ਵਹਿ ਨਾ ਪਾਵਾਂ ਮੈਂ ਹੱਕ ਦੀ ਗੱਲ ਕਰਦਾ ਸਾਂ ਮੈਂ ਹੱਕ ਦੀ ਗੱਲ ਕੀਤੀ ਏ ਤੇ ਹੱਕ ਦੀ ਗੱਲ ਕਰਨੀ ਹੈ ਮੈਂ ਹੱਕ ਦੀ ਗੱਲ ਕਰਦਾ ਸਾਂ ਤੇ ਹੱਕ ਦੀ ਗੱਲ ਕੀਤੀ ਏ ਮੈਂ ਹੱਕ ਦੀ ਗੱਲ ਕਰਨੀ ਏ ਮੇਰੇ ਜੇ ਹੱਕ ਆਖਨ ਤੇ ਕਿਸੇ ਦੀਆਂ ਸੁੱਜੀਆਂ ਥਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਮੇਰੇ ਜੇ ਹੱਕ ਆਖਨ ਤੇ ਕਿਸੇ ਦੀਆਂ ਸੁੱਜੀਆਂ ਥਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਔਰ ਤੁਸੀਂ ਕੁਝ ਦੱਸਦੇ ਹੋ ਲੋਕੋ ਕਿ ਜੋਸ਼ਾ ਕੂੜ ਕਹਿੰਦਾ ਏ ਯਾਹ ਦੇ ਵਹਿਨ ਨਹੀਂ ਬੰਦੇ ਤੁਸੀਂ ਕੁਝ ਦੱਸ ਦਿਓ ਲੋਕੋ ਕਿ ਜੋਸ਼ਾ ਕੂੜ ਕਹਿੰਦਾ ਏ ਯਾਦੇ ਵੈਨ ਨਹੀਂ ਬੰਦੇ ਮੈਂ ਬੱਚੇ ਪੜਨ ਲਈ ਭੇਜਾਂ ਤੇ ਲਾਸ਼ਾਂ ਲੈ ਕੇ ਘਰ ਆਵਾਂ ਤੇ ਕੀ ਮੈਂ ਵੈਨ ਨਾ ਪਾਵਾਂ ਤੁਸੀਂ ਕੁਝ ਦੱਸ ਦਿਓ ਲੋਕੋ ਕਿ ਜੋਸ਼ਾ ਕੂੜ ਕਹਿੰਦਾ ਏ ਯਾਦੇ ਵੈਨ ਨਹੀਂ ਬੰਦੇ ਮੈਂ ਬੱਚੇ ਪੜਨ ਲਈ ਭੇਜਾਂ ਤੇ ਲਾਸ਼ਾਂ ਲੈ ਕੇ ਘਰ ਆਵਾਂ ਤੇ ਕੀ ਮੈਂ ਵੈਨ ਨਾ ਪਾਵਾਂ ਜੇ ਹੋਵੇ ਬੀਜਿਆ ਕੁਝ ਤੇ ਮੈਂ ਫਲ ਕੋਈ ਦੂਸਰਾ گاਵਾ ਤੇ ਕੀ ਮੈਂ ਵਹਿਨ ਨਾ ਪਾਵਾਂ ਯਾਨੀ ਇਹ ਬੋਰਡ ਪੀਪਲ ਵੀ ਜੇ ਦੇਵਨ ਤੱਤੀਆਂ ਛਾਵਾਂ ਤੇ ਕੀ ਮੈਂ ਵਹਿਨ ਨਾ ਪਾਵਾਂ ਜੋ ਹੱਥ ਗਲਮੇ ਤੱਕ ਆਗੇ ਨੇ ਉਹਨਾਂ ਨੂੰ ਡੱਕ ਦੇ ਕਿਉਂ ਨਹੀਂ ਲਹੂਏ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਜੋ ਹੱਥ ਗਲਮੇ ਤੱਕ ਆ ਗਏ ਨੇ ਉਹਨਾਂ ਨੂੰ ਡੱਕ ਦੇ ਕਿਉਂ ਨਹੀਂ ਲਹੂ ਐ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਬੇਹਿਮਤੀ ਵਾਲੀਆਂ ਲੋਈਆਂ ਚ ਮੋਇਆਂ ਵਾਂਗ ਸੁੱਤੇ ਜੇ ਇਹ ਅੱਖਾਂ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਉਹ ਬਸ ਤੋਂ ਚਾਰ ਰਲ ਬੈਠੇ ਤੇ ਹੱਕ ਸਾਡੇ ਨੇ ਮਲ ਬੈਠੇ ਉਹ ਸਭ ਦਾ ਸਭ ਹੋ ਗਏ ਨੇ ਤੇ ਸਾਡਾ ਰੱਬ ਹੋ ਗਏ ਨੇ ਉਹ ਬਸ ਤੋਂ ਚਾਰ ਰੱਲ ਬੈਠੇ ਤੇ ਹੱਕ ਸਾਡੇ ਨੇ ਮੱਲ ਬੈਠੇ ਉਹ ਸਭ ਦਾ ਸਭ ਹੋ ਗਏ ਨੇ ਤੇ ਸਾਡਾ ਰੱਬ ਹੋ ਗਏ ਨੇ ਅਸੀਂ ਲੱਖਾਂ ਵੀ ਕੱਲੇ ਆ ਤੇ ਉੱਤੋਂ ਇੰਨੇ ਝੱਲੇ ਆ ਇਹ ਗੱਲਾਂ ਗੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਅਸੀਂ ਲੱਖਾਂ ਵੀ ਕੱਲੇ ਆ ਤੇ ਖਬਰੇ ਇੰਨੇ ਝੱਲੇ ਆ ਇਹ ਗੱਲਾਂ ਗੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਕਿਤੇ ਫਿਰਕੇ ਤੇ ਜਾਤਾਂ ਦਾ ਕਿਤੇ ਗੱਦੀਆਂ ਤੇ ਛਾਈਆਂ ਦਾ ਜੋ ਸਿਰ ਤੇ ਭਾਰ ਚੱਕਿਆ ਏ ਇਹਨੇ ਤਾਂ ਮਾਰ ਸਟਿਆ ਏ ਕਿਤੇ ਫਿਰਕੇ ਤੇ ਜਾਤਾਂ ਦਾ ਕਿਤੇ ਗੱਦੀਆਂ ਤੇ ਛਾਈਆਂ ਦਾ ਜੋ ਸਿਰ ਤੇ ਭਾਰ ਚੱਕਿਆ ਏ ਇਹਨੇ ਤਾਂ ਮਾਰ ਸਟਿਆ ਏ ਅਸੀਂ ਹੱਥੀਏ ਪਾਈਆਂ ਨੇ ਜੋ ਗੱਲ ਕੋਟਣ ਤੇ ਆਈਆਂ ਨੇ ਜ਼ੰਜੀਰਾਂ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਅਸੀਂ ਹੱਥੀਏ ਪਾਈਆਂ ਨੇ ਜੋ ਗੱਲ ਕੋਟਣ ਤੇ ਆਈਆਂ ਨੇ ਜ਼ੰਜੀਰਾਂ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਕਦੇ ਮਹਿਸੂਸ ਕੀਤਾ ਜੇ ਕਿ ਸਾਡੇ ਖੂਨ ਤੇ ਜੋ ਪਲ ਰਿਹਾ ਏ ਵਗ ਜੋਕਾਂ ਦਾ ਕਮਾਲ ਏ ਵੱਡੇ ਲੋਕਾਂ ਦਾ ਕਦੇ ਮਹਿਸੂਸ ਕੀਤਾ ਜੇ ਕਿ ਸਾਡੇ ਖੂਨ ਤੇ ਜੋ ਪਲ ਰਿਹਾ ਏ ਵਗ ਜੋਕਾਂ ਦਾ ਕਮਾਲ ਏ ਵੱਡੇ ਲੋਕਾਂ ਦਾ ਕਦੇ ਕਿਉਂ ਸੋਚਿਆ ਨਹੀਂ ਜੇ ਕਿ ਸਾਡੇ ਮੋਢਿਆਂ ਚੜ ਕੇ ਇਹ ਬੁਰਜੇ ਡੋਲਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਜੋ ਫਨਿਰ ਚੋਲੀਆਂ ਬਾਕੇ ਤੇ ਲੋਉ ਦੇ ਦੇ ਕੇ ਪਾਲੇ ਸਨ ਉਹ ਜ਼ਹਿਰੀ ਕਿਰਲੀਆਂ ਬਨ ਗਏ ਗਲੇ ਵਿੱਚ ਹੱਡੀਆਂ ਬਨ ਗਏ ਜੋ ਫਨਿਰ ਚੋਲੀਆਂ ਬਾਕੇ ਤੇ ਲੋਉ ਦੇ ਦੇ ਕੇ ਪਾਲੇ ਸਨ ਉਹ ਜ਼ਹਿਰੀ ਕਿਰਲੀਆਂ ਬਨ ਗਏ ਗਲੇ ਵਿੱਚ ਹੱਡੀਆਂ ਬਨ ਗਏ ਸਪੇਰੇ ਕਹਿਰ ਜੇ ਟਾਵਨ ਸਿਰਾਂ ਤੇ ਠੂੰਗੀਆਂ ਮਾਰਨ ਇਹ ਜ਼ਹਿਰਾਂ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਸਪੇਰੇ ਕਹਿਰ ਜੇ ਟਾਵਨ ਸੀ ਰਾਤੇ ਠੁੰਗੀਆਂ ਮਾਰਨ ਇਹ ਜ਼ਹਿਰਾਂ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਇਹ ਕੇਜੀ ਪਾਨ ਪੈ ਗਈ ਏ ਅਸਾਂ ਦੀ ਹੱਡੀਆਂ ਅੰਦਰ ਅਸੀਂ ਹਿੱਲਣ ਤੋਂ ਰਹਿ ਗਏ ਆਂ ਤੇ ਜੋਸ਼ਾ ਜ਼ੁਲਮ ਸਹਿ ਗਏ ਆਂ ਇਹ ਕੇਜੀ ਪਾਨ ਪੈ ਗਈ ਏ ਅਸਾਂ ਦੀ ਹੱਡੀਆਂ ਅੰਦਰ ਅਸੀਂ ਹਿੱਲਣ ਤੋਂ ਰਹਿ ਗਏ ਆਂ ਤੇ ਜੋਸ਼ਾ ਜ਼ੁਲਮ ਸਹਿ ਗਏ ਆਂ ਇਹ ਚੁੱਪਾਂ ਤੋੜਦੇ ਕਿਉਂ ਨਹੀਂ ਜੇ ਪੱਥਰ ਪੀਤੇ ਹੋ ਲੋਕੋ ਕੇ ਅੱਗੋਂ ਬੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ ਇਹ ਚੁੱਪਾਂ ਤੋੜਦੇ ਕਿਉਂ ਨਹੀਂ ਜੇ ਪੱਥਰ ਪੀਤੇ ਹੋ ਲੋਕੋ ਕੇ ਅੱਗੋਂ ਬੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ ਜੋ ਹੱਥ ਗਲਮੇ ਤੱਕ ਆ ਗਏ ਨੇ ਉਹਨਾਂ ਨੂੰ ਡੱਕਦੇ ਕਿਉਂ ਨਹੀਂ ਲਹੂ ਇਹ ਖੋਲਦੇ ਕਿਉਂ ਨਹੀਂ ਤੇ ਅੱਗੋਂ ਬੋਲਦੇ ਕਿਉਂ ਨਹੀਂ ਬੇਹਿਮਤੀ ਵਾਲੀਆਂ ਲੋਈਆਂ ਚ ਮੋਇਆਂ ਵਾਂਗ ਸੁੱਤੇ ਜੇ ਏ ਅੱਖਾਂ ਖੋਲ ਦੇ ਕਿਉਂ ਨਹੀਂ ਤੇ ਅੱਗੋਂ ਬੋਲ ਦੇ ਕਿਉਂ ਨਹੀਂ ਜੀ ਤੁਸੀਂ ਸੁਣ ਰਹੇ ਸੋ ਪ੍ਰੋਗਰਾਮ ਕਲਾਮੇ ਸ਼ਾਇਰ ਬਜ਼ਬਾਨੇ ਸ਼ਾਇਰ ਮੈਂ ਅਲੀ ਜੋਸ਼ਾ ਹੋਣ ਇਜਾਜ਼ਤ ਚਾਹਾਂਗਾ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗਾ ਕਦੀ ਅੱਲਾਹ ਹਾਫਿਜ਼